ਤਰਨਤਾਰਨ ਦੇ ਪਿੰਡ ਲੱਲੂ ਕੁੰਮਣ ਵਿਖੇ ਬੀਤੀ ਰਾਤ ਨੂੰ ਕਿਸੇ ਮਾਮੂਲੀ ਗੱਲ ਨੂੰ ਲੈ ਕੇ ਭਤੀਜੇ ਅਤੇ ਤਾਏ ਦੇ ਵਿਚਕਾਰ ਤਕਰਾਰ ਹੋ ਗਈ। ਗੁੱਸੇ ਵਿੱਚ ਆਏ ਭਤੀਜੇ ਜਸਬੀਰ ਸਿੰਘ ਨੇ ਆਪਣੇ ਸਕੇ ਤਾਏ ਦੇ ਗੋਲੀ ਮਾਰ ਦਿੱਤੀ, ਜਿਸ ਨੂੰ ਤਰਨਤਾਰਨ ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਸੁਖਦੇਵ ਸਿੰਘ, ਉਮਰ 66 ਸਾਲ, ਦੱਸੀ ਜਾ ਰਹੀ ਹੈ। ਗੋਲੀ ਮਾਰਨ ਤੋਂ ਬਾਅਦ ਭਤੀਜੇ ਨੇ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ, ਜਿਸ ਨੂੰ ਜ਼ਖਮੀ ਹਾਲਤ ਵਿੱਚ ਤਰਨ ਤਾਰਨ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ, ਜਿਸ ਦੀ ਹਾਲਤ ਵੀ ਗੰਭੀਰ ਦੱਸੀ ਜਾ ਰਹੀ ਹੈ। ਫਿਲਹਾਲ ਪੁਲਿਸ ਨੇ ਭਤੀਜੇ ਜਸਬੀਰ ਸਿੰਘ ਖਿਲਾਫ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਲਈ ਹੈ। ਸੁਖਦੇਵ ਸਿੰਘ ਹੀ ਉਹ ਕੀ ਲੱਗਦਾ ਸੀ ਤੁਹਾਨੂੰ? ਮੇਰਾ ਭਾਈ, ਵੱਡਾ ਭਾਈ ਸੀ, ਤੇ ਜਿਹੜਾ ਬੰਦਾ ਜ਼ਖਮੀ ਆ ਉਹ ਮੇਰਾ ਲੜਕਾ ਸੀ ਜੀ, ਜੱਜ ਵੀ। ਕੋਈ ਝਗੜਾ ਦਾ ਮਤਲਬ ਕੋਈ ਚਾਂਸ ਕੋਈ ਨਹੀਂ? ਕੋਈ ਝਗੜਾ ਨਹੀਂ ਹੋਇਆ ਜੀ, ਮਹੀਨਾ ਡੇਢ ਮਹੀਨਾ ਪਹਿਲਾਂ ਮਾੜੀ ਮੋੜੀ ਤੂੰ ਮੈਂ ਜੀ ਹੋਈ ਸੀ ਬਸ। ਅੱਛਾ। ਬਾਅਦ 'ਚ ਤਾਂ ਕੋਈ ਗੱਲ ਨਹੀਂ ਹੋਈ ਜੀ, ਬਾਅਦ ਬਾਹਰੋਂ ਆਇਆ 10 ਵਜੇ, ਬਸ ਨਸ਼ਾ ਜ਼ਹਿਰੀਲਾ ਕੀਤਾ ਹੈ ਕੋਈ, ਅੱਖਾਂ ਲਾ ਲਈ, ਬਸ ਨਸ਼ੇ ਦੇ ਵਿੱਚ ਪਤਾ ਨਹੀਂ ਕੀ ਕੀਤਾ ਕੀ ਨਹੀਂ, ਪਤਾ ਨਹੀਂ ਲੱਗਾ ਕੋਈ। ਕਿਹੜਾ ਹਥਿਆਰ ਸੀ? ਪਿਸਟਲ ਕੀ ਪਿਸਟਲ ਪਿਸਤੌਲ ਹਾਂ ਜੀ। ਕਿੰਨੇ ਵਜੇ ਦੀ ਘਟਨਾ ਭਾਅ ਜੀ? ਇਹ 10:30 ਦੀ ਰਚੀ ਹੈ ਜੀ ਰਾਤ। ਕੀ ਕੋਈ ਰੰਜਿਸ਼, ਕੋਈ ਗੱਲਬਾਤ, ਕੋਈ ਲੜਾਈ, ਕੋਈ ਝਗੜਾ? ਕੋਈ ਲੜਾਈ ਝਗੜਾ ਨਹੀਂ, ਇਕੱਠੇ ਅਸੀਂ ਰਹਿ ਭਰਾਵਾਂ ਦਾ ਹੱਥ ਵਾਹ ਗਈ, ਰੋਡਵੇਜ਼ ਦੀਆਂ ਬੱਸਾਂ ਵੀ ਚਲਾਈਆਂ, ਗੱਡੀਆਂ ਵੀ ਚਲਾਈਆਂ, ਟਰੱਕ ਵੀ ਹੈ ਜੀ, ਸਾਡਾ ਸਵਾਹ ਗਈ। 30 ਸਾਲ ਗੱਡੀ ਚਲਾਈ ਹੈ, 30 ਸਾਲ ਮੈਂ ਤਾਂ ਛੱਡ ਕੇ ਘਰ ਆਉਣ ਵਾਲਾ ਹਾਂ, ਇਹ ਵੀ ਮੈਨੂੰ ਇਹਦਾ ਛੱਡ ਕੇ ਆ ਜਾ, ਕਰੋਨਾ ਵਾਇਰਸ ਦੀ ਬਿਮਾਰੀ ਚੱਲਦੀ ਆ ਅਤੇ ਦਿੱਲੀ 'ਚ ਮਾਹੌਲ ਖਰਾਬ ਆ, ਆਜਾ ਛੱਡ ਕੇ, ਅਤੇ ਬਸ ਛੱਡ ਕੇ ਆਉਣ ਦੀ ਤਿਆਰੀ ਕਰਨ ਦਿਆਂ ਅਤੇ ਆ ਇਹਨੇ ਕਰਦਾ ਮੁੰਡੇ ਨੇ। ਇਹ ਦੋਵਾਂ ਦੀ ਕੀ ਰਿਸ਼ਤੇਦਾਰੀ ਸੀ ਫਿਰ ਆਪਸੀ? ਦੋਵਾਂ ਦੀ ਸਾਡਾ ਤਾਇਆ ਭਤੀਆ, ਤਾਇਆ ਭਤੀਜਾ ਸੀ। ਹਾਂਜੀ, ਤਾਇਆ ਕੀ ਰਿਸ਼ਤੇਦਾਰੀ ਸੀ? ਤਾਇਆ ਭਤੀਜਾ ਸੀ, ਅਤੇ ਭਤੀਜੇ ਨੇ ਮਾਰੀ ਤਾਏ ਨੂੰ ਗੋਲੀ? ਹਾਂਜੀ ਹਾਂਜੀ। ਓਕੇ, ਤਾਂ ਇੱਕ ਪਿੰਡ ਦਾ ਕੀ ਨਾਂ ਅਤੇ ਕੀ ਗੱਲਬਾਤ ਹੋਈ ਹੈ? ਪਿੰਡ ਲਾਲੋ ਘੁੰਮਣਾ ਜੀ ਸਾਡਾ। ਅੱਛਾ ਜੀ, ਕੀ ਗੱਲਬਾਤ ਹੋਈ ਹੈ? ਕੋਈ ਵੀ ਨਹੀਂ ਜੀ, ਅਸੀਂ ਤਾਂ ਘਰੇ ਸੁੱਤੇ ਹਾਂ। ਅੱਛਾ ਜੀ। ਸਾਨੂੰ ਇਹਨਾਂ ਨੇ ਮਤਲਬ ਕਿ ਪਤਾ ਲੱਗਾ, ਐਸ ਐਸ ਓ ਸਾਹਿਬ ਦਾ ਫੋਨ ਆਇਆ, ਇੱਕ ਜਿਹੜਾ ਨੈਟ ਡਿਊਟੀ ਆਪਣਾ ਹਰਪਾਲ ਸਿੰਘ, ਉਹਦਾ ਫੋਨ ਆਇਆ ਆਪਣੇ ਫੋਨ 'ਤੇ, ਤੁਹਾਡੇ ਪਿੰਡ ਆਹ ਗੱਲ ਹੋ ਗਈ ਹੈ, ਅਤੇ ਮੈਂ ਗਿਆ ਅਤੇ ਜਾਗਿਆ ਨੂੰ ਇਹ ਗੱਲ, ਇਹ ਇਹਨੂੰ ਲੈ ਵੀ ਗਏ ਸੁਖਦੇਵ ਸਿੰਘ ਅਤੇ ਇਹਨੂੰ ਜਾਗ ਨੂੰ। ਅੱਛਾ ਜੀ। ਅਤੇ ਜਿਹਨੇ ਜਦੋਂ ਅਸੀਂ ਗਏ ਤਾਂ ਡੈਥ ਵੀ ਹੋ ਚੁੱਕੀ ਉਹਨਾਂ ਨੇ, ਫਿਰ ਇੱਥੇ ਦਾਖਲ ਇੱਥੇ ਕਰਾ ਕੇ ਬੋਡੀ ਉਹਨਾਂ ਦੀ ਲਾ ਲਈ, ਅਤੇ ਜੱਜ ਵੀਰ ਜਿਹੜਾ ਉਹਨੂੰ ਉੱਥੇ ਦਾਖਲ ਕਰਤਾ ਗੁਰੂ ਨਾਨਕ ਦਾ ਸਥਾਨ। ਇਹ ਦੋਵੇਂ ਕੀ ਰਿਸ਼ਤੇਦਾਰੀ ਸੀ ਜਿਹੜੀ ਬੋਲੇ ਦੀ? ਇਹਦਾ ਭਤੀਜਾ ਸੀ, ਤਾਇਆ ਸੀ ਉਹਦਾ ਜੀ, ਜਿਹਦੇ ਗੋਲੀ ਮਾਰੀ ਹੈ, ਤਾਏ ਨੂੰ ਗੋਲੀ ਮਾਰੀ ਭਤੀਜੇ ਜਿਹੜਾ ਮਾਰਿਆ। ਅੱਛਾ। ਕੀ ਨਾਂ ਕੀ ਉਹਨਾਂ ਦਾ? ਸੁਖਦੇਵ ਸਿੰਘ ਜੀ, ਜਿਹੜਾ ਮਰਨ ਵਾਲਾ। ਅਤੇ ਜਿਹਨੇ ਗੋਲੀ ਮਾਰੀ ਦਾ ਕੀ ਨਾਂ? ਜਜਵੀਰ। ਉਹ ਜ਼ਖਮੀ? ਹਾਂਜੀ, ਉਹ ਜ਼ਖਮੀ ਉਹਨੇ ਆਪ ਹੀ ਮੁੜ ਕੇ ਗੋਲੀ ਮਾਰ ਲਈ ਆਪਣੇ। ਅੱਛਾ ਜੀ। ਹਾਂਜੀ। ਕੋਈ ਪਤਾ ਚੱਲ ਕਿ ਕਈ ਗੱਡੀ ਕਿਹਨੂੰ ਕੁਲ ਚਲੀ ਗਈ, ਕੋਈ ਝਗੜਾ ਹੋਇਆ? ਕੋਈ ਝਗੜਾ ਨਹੀਂ ਜੀ, ਕੋਈ ਲੈਣਾ ਦੇਣਾ ਨਹੀਂ, ਦੱਸ ਦੇਣੀ ਇਕੱਠੇ ਸਾਰਾ ਕੁਝ ਪਹਿਲਾਂ ਰਹੇ, ਤਾਇਆ ਉਹਦਾ ਇੰਨੀ ਉਹਦੀ ਕਰਦਾ ਹੈ, ਆਪਣੇ ਹਰ ਕੰਮ ਦੇ ਵਿੱਚ ਉਹਦੀ ਮਦਦ ਕਰਦਾ ਹੈ, ਸਾਨੂੰ ਆਪਣੇ ਬੇਟੇ ਨੂੰ ਇੰਨੀ ਨਹੀਂ ਹੋ ਪਹਿਲ ਦਿੰਦਾ ਜਿੰਨੀ ਉਹਨੂੰ ਦਿੰਦਾ ਹੈ। ਹਾਂਜੀ। ਨਸ਼ਾ ਵੀ ਕੀਤਾ ਸੀ ਜਦੋਂ ਗੋਲੀ ਗੋਲੀ ਚੱਲੀ ਗਈ? ਨਸ਼ਾ ਦੱਸਦੇ ਆ ਜੀ ਇਹਨਾਂ ਨੇ, ਜਦੋਂ ਮੈਂ ਕਿਹਾ ਵੀ ਇਹਨਾਂ ਨੇ ਡੈਡੀ ਇਹਦੇ ਨੇ ਵੀ ਦੱਸਿਆ ਸ਼ਰਾਬ ਸ਼ਰੂਬ ਪੀਤੀ ਆ, ਅਤੇ ਇਹਨਾਂ ਸਾਰਿਆਂ ਨੇ ਪ੍ਰੋਬਲਮ ਵੀ ਦੱਸਿਆ, ਅਤੇ ਸੁਖਦੇਵ ਸਿੰਘ ਦੇ ਬੇਟੇ ਨੇ ਇਹਨਾਂ ਨਸ਼ਾ ਨਸ਼ਾ ਕੀਤਾ ਹੈ। ਹੁਣ ਕੀ ਮੰਗ? ਹਾਂਜੀ, ਕੀ ਮੰਗ ਤੁਹਾਡੀ ਹੁਣ? ਹੁਣ ਤਾਂ ਇਹੋ ਜਿਹੀ ਦੇਖੋ, ਜੋ ਵੀ ਪਰਿਵਾਰ ਆ ਜੀ, ਹੁਣ ਇਨਸਾਫ ਚਾਹੀਦਾ ਵਾ, ਜੋ ਵੀ ਇਹਨਾਂ ਦਾ ਭਰਾ ਪਰਿਵਾਰ ਨੂੰ ਮਤਲਬ ਕਿ ਉਹਦੇ ਬੇਟੇ ਨੂੰ ਸੁਖਦੇਵ ਸਿੰਘ ਦੇ ਨੂੰ ਉਹਦੇ ਜਿਸ ਤਰ੍ਹਾਂ ਤਸੱਲੀ ਹੁੰਦੀ ਹੈ ਵੀ ਉਹਦੀ ਉਹਨੂੰ ਨਸਾਬ ਮਿਲੇ। ਜਿੱਦਾਂ ਕਰੋਨਾ ਦੀ ਬਿਮਾਰੀ ਚਲੀ ਜਾਂਦੀ ਹੈ ਅਤੇ ਲੋਕ ਸ਼ਰੇਆਮ ਹਥਿਆਰ ਲਈ ਜਾਂਦੇ ਆ, ਸਰਕਾਰ ਨੂੰ ਚਾਹੀਦਾ ਨਹੀਂ ਹਥਿਆਰਾਂ ਜਿਹੜੇ ਤੁਰੇ ਫਿਰਦੇ? ਵੇਖੋ, ਸਰਕਾਰ ਨੇ ਇਹਦੇ ਉੱਤੇ ਕਹਿੰਦੇ ਅਸੀਂ ਪਾਬੰਦੀ ਲਾਵਾਂਗੇ, ਕੈਪਟਨ ਸਾਹਿਬ ਜਦੋਂ ਸਰਕਾਰ ਬਣੀ ਆ ਕਹਿੰਦੇ ਗੈਂਗਸਟਰਾਂ ਦੇ ਵਰਖਿਲਾਫ ਜੀ, ਹੁਣ ਘਰ ਘਰ ਹਥਿਆਰ ਆ, ਵੇਖੋ ਨਜਾਇਜ਼ ਹਥਿਆਰ ਲੋਕ ਲਈ ਫਿਰਦੇ ਆ ਜੀ, ਪੰਜਾਬ 'ਤੇ ਇੱਕ ਨਰਕ ਦਾ ਘਰ ਬਣ ਗਿਆ ਜੀ, ਕਦੀ ਲੋਕ ਅੱਜ ਬਾਹਰ ਸਾੜੇ ਸਾੜ ਕੇ ਲੋਕ ਵਿਦੇਸ਼ਾਂ ਨੂੰ ਭਜਾਉਂਦਾ ਆ, ਪੰਜਾਬ ਤੋਂ ਲੋਕ ਤੋਬਾ ਤੋਬਾ ਕਰਕੇ ਭਜਾਉਂਦਾ, ਇਹੋ ਜਿਹਾ ਤਾਂ ਮਾਹੌਲ ਕਦੀ ਬਿਹਾਰ 'ਚ ਨਹੀਂ ਜਿਹੜਾ ਸਾਡੇ ਬਣ ਗਿਆ ਜੀ, ਦਿਨ ਦੀਵੀਂ ਲੋਕ ਦਾਣੇ ਬੰਦੇ ਦਾ ਕਤਲ ਕਰ ਦਿੰਦੇ ਆ, ਕੋਈ ਉਹਦਾ ਕੋਈ ਪਤਾ ਹੀ ਨਹੀਂ ਕੋਈ। ਕੈਪਟਨ ਸਾਹਿਬ ਨੇ ਚੁੱਕਿਆ ਇੱਕ ਕਦਮ ਗੈਂਗਸਟਰਾਂ ਦੇ ਵਰਖਿਲਾਫ, ਅਤੇ ਚਲੋ ਚੰਗਾ ਚੁੱਕਿਆ ਸੀ, ਹੁਣ ਫਿਰ ਇਹ ਉਹ ਗੰਦ ਪੈ ਗਿਆ ਜੀ, ਨਿੱਕੇ ਨਿੱਕੇ ਨਿਆਣੇ 20-22 ਸਾਲ ਦੇ ਪਿਸਟਲ ਡੱਬਾ ਹੇੜਾਏ ਆ, ਆਪਣੇ ਵਰਗਾ ਸਿਆਣਾ ਬੰਦਾ ਡਰਦਾ ਜੀ ਇਹਨਾਂ ਨਾਲ ਕਿਉਂ ਪੰਗਾ ਲਈ ਜੀ, ਮਤਲਬ ਹਥਿਆਰਾਂ 'ਤੇ ਪਾਬੰਦੀ ਲੈਣੀ ਚਾਹੀਦੀ ਹੈ? ਪਾਬੰਦੀ ਲੱਗਣੀ ਚਾਹੀਦੀ ਹੈ, ਪਾਬੰਦੀ ਲਾਇਸੈਂਸ ਵੀ ਬਣਨਾ ਚਾਹੀਦਾ ਨੌਜਵਾਨ ਬੰਦੇ ਦਾ, 35-40 ਸਾਲ ਤੋਂ ਬਾਅਦ ਲਾਇਸੈਂਸ ਨਹੀਂ ਪਹਿਲਾਂ ਕਿਹਦਾ ਬਣਨਾ ਚਾਹੀਦਾ 40 ਸਾਲ ਤੋਂ ਪਹਿਲਾਂ। ਓਕੇ, ਠੀਕ ਹੈ। ਤਰਨ ਤਾਰਨ ਤੋਂ ਸਤਪਾਲ ਥਿੰਡ ਦੀ ਰਿਪੋਰਟ, ਲਾਈਵ ਭਾਰਤ।
शंकर मालीराम केडिया जी ने और इक्की फ्लो की पूरी टीम ने इनिशिएटिव लिया है।